ਸੋ ਅੱਜ ਦੀ ਵੀਡੀਓ 'ਚ ਆਪਾਂ ਡਿਸਕਸ ਕਰਾਂਗੇ ਕੈਨੇਡਾ ਵੀਜ਼ਾ, ਹਾਊ ਟੂ ਅਪਲਾਈ ਯੂਅਰ ਪ੍ਰੋਫਾਈਲ ਫੋਰ ਕੈਨੇਡਾ ਵੀਜ਼ਾ। ਆਪਾਂ ਇਹ ਗੱਲ ਕਰਾਂਗੇ ਕਿਸ ਤਰੀਕੇ ਨਾਲ ਆਪਾਂ ਫਾਈਲ ਅਪਲਾਈ ਕਰਨੀ ਹੈ ਤਾਂ ਕਿ ਆਪਣਾ 100% ਵੀਜ਼ਾ ਆ ਜਾਏ। ਸੋ ਸਭ ਤੋਂ ਪਹਿਲੀ ਚੀਜ਼ ਸਟੂਡੈਂਟ ਤੁਸੀਂ ਕੀ ਕਰਨਾ, ਸਭ ਤੋਂ ਪਹਿਲੀ ਚੀਜ਼ ਤੁਸੀਂ ਆਪਣੇ ਅਕੈਡਮਿਕਸ ਦੇਖਣੇ ਨੇ, ਆਪਣੇ ਪ੍ਰੋਪਰਲੀ ਅਕੈਡਮਿਕਸ ਦੇਖੋ, ਓਵਰਆਲ ਪਰਸੈਂਟੇਜ ਤੁਹਾਡੀ ਕੀ ਹੈ ਇੱਕ ਚੀਜ਼। ਦੂਜੀ ਚੀਜ਼, ਆਰਟਸ ਵਾਲੇ ਬੱਚੇ, ਹਿਸਟਰੀ, ਪੋਲੀਟੀਕਲ ਸਾਇੰਸ, ਸੋਸ਼ੋਲੋਜੀ, ਜੋ ਵੀ ਤੁਹਾਡੇ ਕੋਲ ਸਬਜੈਕਟਸ, ਅਗਰ ਤੁਹਾਡਾ ਸਾਈਟ ਹੈ ਜੋ ਮੇਨ ਏਰੀਆ 'ਚ ਆਉਂਦੀ ਹੈ, ਬਟ ਕੁਛ ਸਾਈਟ ਇੱਦਾਂ ਦਾ ਹੈਗਾ ਜੋ ਮੇਨ ਏਰੀਆ ਤੋਂ ਬਾਹਰ ਆਉਂਦਾ, ਉੱਥੇ ਵੀ ਸਕਸੈਸ ਰੇਟ ਬਹੁਤ ਅੱਛਾ, ਕਿਉਂਕਿ ਕਾਲਜ ਯੂਨੀਵਰਸਿਟੀ ਨੂੰ ਲੱਗਦਾ ਕਿ ਸਰ ਸਾਡੀ ਫਾਈਲ ਕਮਜ਼ੋਰ ਹੈ, PT ਕਰੀ ਹੋਈ ਹੈ 60-62% ਨੇ, ਦੈਨ ਆਈ ਵੁੱਡ ਸੁਜੈਸਟ ਕਿ ਤੁਸੀਂ ਕਿਉਂ ਜਾ ਰਹੇ, ਵਾਈ ਐਨਾਲਿਸਿਸ, ਕਿਉਂ ਜਾ ਰਹੇ ਇਸ ਕੋਰਸ 'ਚ, ਕਿਉਂ ਇਸ ਜਗ੍ਹਾ ਜਾਣਾ, ਕਿਉਂ ਇਹੀ ਪ੍ਰੋਵਿੰਸ, ਕਿਉਂ ਇਹੀ ਕਾਲਜ, ਕਿਉਂ ਇਹੀ ਸੇਮ ਕੋਰਸ, ਕਿਉਂ ਕੋਰਸ ਡਿਫਾਈਨ ਕਰ ਸਕਦੇ ਹੋ। ਅਗਰ ਇਹ ਕਰਨ ਦੇ ਬਜਾਏ ਕਿ ਗੋਰੇ ਲੋਕ ਉੱਥੋਂ ਆਉਣ, ਗੋਰੇ ਨੂੰ ਬੁਲਾਉਣ ਦੀ ਬਜਾਏ ਜਿਹੜੇ ਬੱਚੇ ਇੱਥੋਂ ਜਾਂਦੇ ਨੇ, ਇਹ ਬੱਚੇ ਉੱਤੇ ਸਟੱਡੀ ਕਰਨ, ਸਟੱਡੀ ਕਿਉਂ ਜ਼ਰੂਰੀ ਹੈ, ਵਾਪਸ ਆ ਕੇ ਜੋ ਇਸ ਵਿੱਚ ਮੈਂਸ਼ਨ ਕਰਦਾ ਵੀ ਇੱਥੇ ਕੰਪਨੀਜ਼ ਨੇ, ਉਹ ਕੰਪਨੀਜ਼ ਭਗਵੰਤ ਮਾਨ ਜੀ ਪੰਜਾਬ ਦੇ ਵਿੱਚ ਜਾਂ ਇੰਡੀਆ ਲੈਵਲ 'ਤੇ ਸ਼ੁਰੂ ਕਰਨ, ਬਾਕੀ ਜਿਹੜੇ ਮਿਨਿਸਟਰਸ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ 'ਚ ਹੋਗੇ, ਤੰਦਰੁਸਤ ਹੋਵੋਗੇ ਅਤੇ ਬਹੁਤ ਜ਼ਿਆਦਾ ਖੁਸ਼ ਹੋਵੋਗੇ ਅਤੇ ਇਤਿਹਾਸ ਦੇ ਵੱਜਦੇ ਰਹੋ। ਸੋ ਅੱਜ ਦੀ ਵੀਡੀਓ 'ਚ ਆਪਾਂ ਡਿਸਕਸ ਕਰਾਂਗੇ ਕੈਨੇਡਾ ਵੀਜ਼ਾ, ਹਾਊ ਟੂ ਅਪਲਾਈ ਯੂਅਰ ਪ੍ਰੋਫਾਈਲ ਫੋਰ ਕੈਨੇਡਾ ਵੀਜ਼ਾ। ਕੈਨੇਡਾ ਇੱਕ ਐਸਾ ਕੰਟਰੀ ਬਣ ਚੁੱਕਾ ਜਿੱਥੇ ਹਰੇਕ ਬੱਚੇ ਦਾ ਸੁਪਨਾ ਹੋ ਚੁੱਕਿਆ ਕਿ ਅਸੀਂ ਆਪਣੇ ਬੱਚੇ ਨੂੰ ਕੈਨੇਡਾ ਭੇਜਣਾ। ਕੈਨੇਡਾ ਇੱਕ ਐਸਾ ਦੇਸ਼ ਹੈ ਜਿੱਥੇ ਜਾ ਕੇ ਬੱਚਾ ਬਹੁਤ ਜਲਦੀ ਸੈੱਟ ਹੋ ਜਾਂਦਾ, ਵਰਕ ਪਰਮਿਟ ਮਿਲ ਜਾਂਦਾ ਬਹੁਤ ਜਲਦੀ, ਅਤੇ PR ਹੋ ਕੇ ਆਪਣੀ ਹੋਮ ਕੰਟਰੀ ਇੰਡੀਆ 'ਚ ਆ ਸਕਦਾ ਅਤੇ ਆਪਣੀ ਫੈਮਿਲੀ ਨੂੰ ਬਾਹਰ ਸੱਦ ਸਕਦਾ, ਭਾਈ ਭੈਣਾਂ ਨੂੰ ਬਾਹਰ ਬੁਲਾ ਸਕਦਾ। ਬੈਸਟ ਕੰਟਰੀ ਹੋ ਚੁੱਕਿਆ, ਹਰ ਦੂਜੇ ਤੀਜੇ ਘਰ ਵਾਲਾ ਬੱਚੇ ਦੀ ਚੁਆਇਸ ਜਾਂ ਤਾਂ ਕੈਨੇਡਾ ਜਾਂ ਕੈਨੇਡਾ ਅਪਲਾਈ ਕਰ ਚੁੱਕਿਆ ਜਾਂ ਆਲਰੇਡੀ ਕੈਨੇਡਾ ਬੈਠਾ। ਸੋ ਇਸ ਵੀਡੀਓ 'ਚ ਆਪਾਂ ਇਹੀ ਗੱਲ ਕਰਾਂਗੇ ਕਿਸ ਤਰੀਕੇ ਨਾਲ ਆਪਾਂ ਫਾਈਲ ਅਪਲਾਈ ਕਰਨੀ ਹੈ ਤਾਂ ਕਿ ਆਪਣਾ 100% ਵੀਜ਼ਾ ਆ ਜਾਏ। 4-5 ਸਟੈਪਸ ਨੇ ਮੋਟੇ ਮੋਟੇ, ਮੈਂ ਤੁਹਾਨੂੰ ਓਵਰਵਿਊ 'ਚ ਤੁਹਾਨੂੰ ਮੈਂ ਸਮਝਾਉਂਗਾ, ਹਰੇਕ ਵੀਡੀਓ 'ਚ ਮੈਂ ਡਿਸਕ੍ਰਾਈਬ ਤਾਂ ਕਰਦਾ ਹੁੰਦਾ, ਬਟ ਇਸ ਵੀਡੀਓ 'ਚ ਸਪੈਸ਼ਲੀ ਉਹਨਾਂ ਬੱਚਿਆਂ ਲਈ ਹੈ ਜਿਹੜੇ ਬੱਚੇ ਕੈਨੇਡਾ ਦਾ ਅਪਲਾਈ ਕਰਨ ਬਾਰੇ ਸੋਚ ਰਹੇ ਨੇ, ਜਿਹੜੇ ਹੁਣ ਅਪਲਾਈ ਕਰਨਗੇ ਜਾਂ ਆਉਣ ਵਾਲੇ ਟਾਈਮ ਦੇ ਵਿੱਚ ਆਈਲਸ ਜਾਂ PT ਦੀ ਤਿਆਰੀ ਕਰਨ ਤੋਂ ਬਾਅਦ, ਜਾਂ ਜਿਹੜੇ ਬੱਚੇ +1 ਪਾਸ ਆਊਟ ਤੋਂ +2 ਹਲੇ ਅਟੈਂਪਟ ਕਰਨਗੇ, ਜਿਨ੍ਹਾਂ ਨੇ ਸਬਜੈਕਟਸ ਲੈਣੇ, ਹਰੇਕ ਚੀਜ਼ ਮੈਂ ਡਿਸਕ੍ਰਾਈਬ ਕਰੂੰਗਾ। ਸ਼ੁਰੂ ਤੋਂ ਲੈ ਕੇ ਤੱਕ ਦੇਖੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਸ਼ੇਅਰ ਜ਼ਰੂਰ ਕਰਿਓ ਅਗਰ ਤੁਹਾਨੂੰ ਵੀਡੀਓ ਅੱਛੀ ਲੱਗੇ, ਤੁਹਾਡੇ ਬਹੁਤ ਕੰਮ ਦੀ ਵੀਡੀਓ ਹੈ। ਸੋ ਸਭ ਤੋਂ ਪਹਿਲੀ ਚੀਜ਼ ਸਟੂਡੈਂਟ ਤੁਸੀਂ ਕੀ ਕਰਨਾ, ਸਭ ਤੋਂ ਪਹਿਲੀ ਚੀਜ਼ ਤੁਸੀਂ ਆਪਣੇ ਅਕੈਡਮਿਕਸ ਦੇਖਣੇ ਨੇ, ਜਿਹੜੇ ਬੱਚੇ ਹਾਲੇ 10th 'ਚ ਨੇ, ਆਉਣ ਵਾਲੇ ਟਾਈਮ ਦੇ ਵਿੱਚ +1 ਜਾਂ +2 ਦੇ ਵਿੱਚ ਆਪਣੇ ਸਬਜੈਕਟਸ ਦੇਖ ਕੇ ਹੀ ਚੁਣੋ। ਅਗਰ 10th 'ਚ ਤੁਹਾਡੀ ਪਰਸੈਂਟੇਜ ਘੱਟ ਹੈ, ਕੋਸ਼ਿਸ਼ ਕਰੋ +1 +2 ਦੇ ਵਿੱਚ ਸਬਜੈਕਟਸ ਤੁਸੀਂ ਉਹ ਚੁਣ ਪਾਓ, ਡਿਫੀਕਲਟ ਨਾ ਸੀ ਬਟ ਅੱਛੇ ਹੋਣ, ਇਕੱਲਾ ਫਿਜ਼ੀਕਲ, ਸਪੋਰਟਸ, ਮਿਊਜ਼ਿਕ ਇੱਦਾਂ ਦੇ ਨਾ ਚੁਣ ਕੇ ਇੱਕ ਅੱਛੇ ਕੋਰ ਸਬਜੈਕਟਸ ਲਓ, ਜਿਨ੍ਹਾਂ 'ਚੋਂ ਤੁਹਾਡੀ ਪਰਸੈਂਟੇਜ ਕੀ ਹੈ 65 ਜਾਂ 70 ਅਬਵ ਹੋਵੇ, ਅਗਰ ਤੁਹਾਡੇ 10th 'ਚੋਂ ਪਰਸੈਂਟੇਜ ਘੱਟ ਹੈ, ਅਗਰ ਨਹੀਂ ਬਟ ਫਿਰ ਵੀ ਆਈ ਵੁੱਡ ਸੁਜੈਸਟ ਦ ਸੇਮ ਫੋਰ ਯੂ ਕਿ 70 ਅਬਵ ਹੀ ਪਰਸੈਂਟੇਜ ਤੁਸੀਂ ਲਓ। ਜਿਹੜੇ ਬੱਚਿਆਂ ਨੇ +2 ਕੀਤੀ ਹੋਈ ਹੈ, ਆਪਣੇ ਪ੍ਰੋਪਰਲੀ ਅਕੈਡਮਿਕਸ ਦੇਖੋ, ਓਵਰਆਲ ਪਰਸੈਂਟੇਜ ਤੁਹਾਡੀ ਕੀ ਹੈ ਇੱਕ ਚੀਜ਼। ਦੂਜੀ ਚੀਜ਼, ਕੋਰ ਸਬਜੈਕਟਸ ਤੁਹਾਡੇ ਕੀ ਨੇ, ਆਰਟਸ ਹੈ, ਕਮਰਸ, ਮੈਡੀਕਲ, ਨੋਨ ਮੈਡੀਕਲ, ਕਿਹੜੇ ਸਬਜੈਕਟਸ 'ਚ ਤੁਹਾਡੀ ਪਰਸੈਂਟੇਜ ਅੱਛੀ ਹੈ। 65 ਜਾਂ 70 ਅਬਵ ਤੁਹਾਡੀ ਪਰਸੈਂਟੇਜ ਅਕਾਊਂਟਸ ਹੈ ਤਾਂ ਅਕਾਊਂਟਸ ਨੂੰ ਮੁੱਖ ਰੱਖਦੇ ਹੋਏ ਹੀ ਅਕਾਊਂਟਸ ਦਾ ਕੋਰਸ ਲਓ। ਮੈਥ +2 'ਚ ਨਹੀਂ ਹੈਗਾ, 10th 'ਚ ਹੈ, 10th 'ਚ 60 ਅਬਵ ਹੈਗੇ ਨੇ, ਕੋਈ ਐਕਸਪੀਰੀਅੰਸ ਨਹੀਂ ਹੈਗਾ ਲੇਟੈਸਟ ਪਾਸ ਆਊਟ ਹੋਣ, ਤਾਂ ਉਹ ਕੋਰਸ ਲਓ ਜਿੱਥੇ ਮੈਥ ਦੀ ਲੋੜ ਨਾ ਪਵੇ। ਜੇ ਪੈਂਦੀ ਹੈ, ਰਿਫਿਊਜ਼ਲ ਦਾ ਚਾਂਸਿਸ ਕਾਫੀ ਜ਼ਿਆਦਾ ਵੱਧ ਜਾਂਦਾ। ਅਗਰ ਤੁਹਾਡਾ ਗੈਪ ਹੈ 1-2 ਸਾਲ ਦਾ, ਉਸ ਫੀਲਡ 'ਚ ਲਗਾਓ, ਜਾਂ ਤਾਂ ਤੁਸੀਂ ਅਕਾਊਂਟਸ ਦੇ ਰਿਲੇਟਡ ਲਗਾਓ, ਕੰਪਿਊਟਰ ਵਾਲਾ ਬੱਚਾ ਉਹ ਡੇਟਾ ਪ੍ਰੋਗਰਾਮਿੰਗ ਦੇ ਰਿਲੇਟਡ ਲਗਾਊਗਾ, ਤਾਂ ਫਿਰ ਉਹ ਕੰਪਿਊਟਰ ਦਾ ਅਗਲੈਰੀ ਕੋਰਸ ਲੈ ਸਕਦਾ। ਆਰਟਸ ਵਾਲੇ ਬੱਚੇ, ਹਿਸਟਰੀ, ਪੋਲੀਟੀਕਲ ਸਾਇੰਸ, ਸੋਸ਼ੋਲੋਜੀ, ਜੋ ਵੀ ਤੁਹਾਡੇ ਕੋਲ ਸਬਜੈਕਟਸ, ਅਗਰ ਤੁਹਾਡਾ 1-2 ਸਾਲ ਦਾ ਗੈਪ ਬੱਚਿਓ, ਸੋਸ਼ਲ ਵਰਕਰ ਜਾਂ ਕਮਿਊਨਿਟੀ 'ਚ ਹੈ, ਤਾਂ ਤੁਸੀਂ ਕਮਿਊਨਿਟੀ ਦੇ ਬੇਸ 'ਤੇ ਕੋਰਸ ਲੈ ਸਕਦੇ ਹੋ, ਵੀਜ਼ਾ ਤੁਹਾਡਾ ਬਹੁਤ ਅੱਛੇ ਤਰੀਕੇ ਨਾਲ ਆ ਸਕਦਾ। ਜੋ ਤੁਹਾਡੀ ਸਟੱਡੀ ਹੈ, ਪਹਿਲਾਂ ਆਪਣੀ ਸਟੱਡੀ ਦੇਖੋ ਇੱਕ ਚੀਜ਼, ਫਿਰ ਤੁਸੀਂ ਤੁਹਾਡਾ ਸੈਕਿੰਡ ਸਟੈਪ ਹੈ ਆਇਲਸ ਜਾਂ PTE। ਬਹੁਤ ਬੱਚਿਆਂ ਦੇ ਸਵਾਲ ਹੈ ਕਿ ਸਰ ਅਸੀਂ ਆਇਲਸ ਕਰੀਏ ਜਾਂ PT ਕਰੀਏ। ਮੈਂ ਹਰੇਕ ਵੀਡੀਓ 'ਚ ਡਿਸਕ੍ਰਾਈਬ ਕਰਦਾ ਇਸ 'ਚ, ਮੈਂ ਵੱਡੀ ਸਟੋਰੀ ਨੂੰ ਇੱਕ ਸ਼ਾਰਟ 'ਚ ਮੈਂ ਤੁਹਾਨੂੰ ਡਿਸਕ੍ਰਾਈਬ ਕਰਨਾ ਚਾਹੁੰਦਾ। ਕੋਰ ਸਬਜੈਕਟਸ ਤੁਹਾਡੇ ਬਹੁਤ ਅੱਛੇ ਨੇ, ਬਹੁਤ ਵਧੀਆ ਫੀਲਡ ਹੈ, ਚਾਹੇ ਮੈਡੀਕਲ ਹੈ, ਨੋਨ ਮੈਡੀਕਲ ਹੈ, ਡਜ਼ਨ ਕੇਅਰ ਅਬਾਊਟ ਕਿ ਆਰਟਸ, ਕਮਰਸ, ਕੋਈ ਵੀ ਤੁਹਾਡੀ ਫੀਲਡ ਹੈ, ਅੱਛੇ ਪਰਸੈਂਟੇਜ ਤੁਹਾਡੀ 10th 'ਚ ਵੀ ਪ੍ਰੋਫਾਈਲ ਤੁਹਾਡੀ ਆਲ ਇਨ ਆਲ ਸਾਰੀ ਪ੍ਰੋਫਾਈਲ ਅੱਛੀ ਹੈ, ਬਟ ਤੁਸੀਂ ਨੈਕਸਟ ਇਨਟੇਕ ਨਹੀਂ ਮਿਸ ਕਰਨਾ ਚਾਹੁੰਦੇ, ਤਾਂ ਤੁਸੀਂ PT ਕਰ ਰਹੇ ਹੋ, ਜਾਂ ਆਇਲਸ 2-3 ਵਾਰ ਕਰ ਚੁੱਕੇ ਹੋ, PT ਦਾ ਸਕੋਰ +2 ਬੇਸ 'ਤੇ 58 'ਚ ਰੱਖੋ, 55-52 'ਤੇ ਵੀ ਵੀਜ਼ਾ ਆ ਜਾਂਦੇ ਨੇ, ਬਟ ਟਾਰਗੇਟ ਹਮੇਸ਼ਾ ਵੱਡਾ ਲੈ ਕੇ ਚੱਲੋ, ਸੋਚ ਹਮੇਸ਼ਾ ਵੱਡੀ ਹੀ ਰੱਖਣੀ ਚਾਹੀਦੀ, ਤਾਂ ਹੀ ਆਪਾਂ ਨੂੰ ਵੱਡਾ, ਮਤਲਬ ਜੋ ਵੀ ਆਪਣਾ ਰਿਜ਼ਲਟ ਹੈ, ਆਪਣਾ ਰਿਜ਼ਲਟ ਅੱਛਾ ਆਉਂਦਾ। ਉਸ ਤੋਂ ਬਾਅਦ
ਆਇਲਸ ਪਲੱਸ ਟੂ ਵੇਸ 60 'ਚ ਲੈ ਲਓ। ਅਗਰ ਤੁਹਾਡੀ ਪ੍ਰੋਫਾਈਲ ਵੀਕ ਹੈ, 10th 'ਚ ਪਰਸੈਂਟੇਜ ਤੁਹਾਡੀ ਡਾਵਾਂ ਡੋਲ ਹੈ ਔਰ ਪਲੱਸ ਟੂ 'ਚੋ ਵੀ, ਆਈ ਵੁੱਡ ਸੁਜੈਸਟ ਕਿ ਤੁਸੀਂ 6.5 ਆਇਲਸ ਦਾ ਬੈਂਡ ਸਕੋਰ ਲਓ। ਅਗਰ ਗੈਪ ਹੈ, ਗੈਪ ਨੂੰ ਜਸਟੀਫਾਈ ਕਰੋ ਉਸ ਬਿਹਾਫ 'ਤੇ ਜੋ ਤੁਸੀਂ ਕੋਰਸ ਓਪਟ ਕਰਨਾ, ਨਾ ਕਿ ਜੋ ਤੁਹਾਡੀ ਸਟੱਡੀ ਹੈ, ਕਿਉਂਕਿ ਸਟੱਡੀ ਆਪਣੀ ਹੋਰ ਹੁੰਦੀ ਹੈ, ਗੈਪ ਆਪਣਾ ਹੋਰ ਹੁੰਦਾ, ਤੀਜਾ ਜਿਹੜਾ ਕੋਰਸ ਹੈ ਉਹ ਵਿਚਾਰਾ ਚੌਥੇ ਪੰਜਵੇਂ ਖਾਨੇ 'ਚ ਚਲਾ ਜਾਂਦਾ, ਜਿਸ ਦਾ ਰੀਜ਼ਨ ਰਿਫਿਊਜ਼ਲ ਹੈ। ਰਿਫਿਊਜ਼ਲ ਔਰ ਰਿਫਿਊਜ਼ਲ ਹੀ ਹੋਊਗੀ, ਕੋਈ ਇੱਥੇ ਚੋਰ ਮੋਰੀਆਂ ਨਹੀਂ, ਕੋਈ ਕਹਿ ਦੇ ਵੀ ਜਿਹੜਾ ਬੱਚਾ ਰਿਜੈਕਸ਼ਨ ਹੈ ਇੱਥੇ ਆਓ ਚੋਰ ਮੋਰੇ ਨੇ, ਸਭ ਬਕਵਾਸ ਹੈ ਜੀ, 25-25 30,000 ਤੁਹਾਡੇ ਤੋਂ ਲੈ ਲੈਣਾ, ਫਿਰ ਤੁਸੀਂ ਅਦਰ ਕੰਟਰੀ ਜਾਂਦੇ ਹੋ, ਛੋਟੀ ਕੰਟਰੀ। ਸੋ ਸਭ ਕੁਛ ਵੀਜ਼ਾ ਤੁਹਾਡੇ ਹੱਥ 'ਚ ਹੀ ਹੁੰਦਾ। ਸੋ ਇਹ ਚੀਜ਼ਾਂ ਨੇ, ਇਟਸ ਨੋਟ ਅ ਬਿਗ ਡੀਲ ਕਿ ਕਿੱਡੀ ਕੁ ਚੀਜ਼ ਹੈ। ਵੀਕ ਪ੍ਰੋਫਾਈਲ ਆਇਲ ਸਰ ਸਾਡੇ ਤੋਂ ਹੋਣੀ ਨਹੀਂ, ਤਾਂ ਪੀ ਟੀ ਦਾ ਸਕੋਰ 58 ਏਜ ਤੋਂ ਘੱਟ, ਤੁਸੀਂ ਕਸਮ ਖਾ ਲਓ ਕਿ 58 ਏਜ ਤੋਂ ਘੱਟ ਅਸੀਂ ਫਾਈਲ ਅਪਲਾਈ ਹੀ ਨਹੀਂ ਕਰਨੀ। ਫੰਡਸ ਬਾਰੇ, ਫਾਈਨੈਂਸ਼ੀਅਲ ਬਾਰੇ ਡਿਸਕਸ ਕਰੂੰਗਾ, ਬਾਕੀ ਅਗਲੈਰੀ ਮੇਰੀ ਵੀਡੀਓ ਆਉਣਗੀਆਂ ਉਹਨਾਂ ਉੱਪਰ, ਬਾਕੀ ਪਿੱਛੇ ਮੇਰੀ ਫਾਈਨੈਂਸ਼ੀਅਲ ਉੱਪਰ ਵੀਡੀਓ ਨੋਨ SDS ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਸਟੂਡੈਂਟ ਕੀ ਕਰਦੇ ਨੇ, ਆਪਣੀ ਪ੍ਰੋਫਾਈਲ ਦੇਖੋ, ਪਰਸੈਂਟੇਜ ਦੇਖੋ, ਕੋਰਸ ਸਬਜੈਕਟਸ ਆਇਲਸ ਪੀ ਟੀ ਕਰ ਲਈ, ਫਿਰ ਚੁਣੋ। ਮੈਂ ਇਨਟੇਕ ਆਲਰੇਡੀ ਬੰਦ ਹੋ ਚੁੱਕਿਆ, ਬਹੁਤ ਘੱਟ ਕੋਰਸਿਸ ਨੇ, UG ਡਿਪਲੋਮਾ 2 ਸਾਲ ਦਾ ਡਿਪਲੋਮਾ, ਸਾਲ ਦਾ ਡਿਪਲੋਮਾ ਬਿਲਕੁਲ ਖਤਮ ਹੀ ਨੇ, ਪੋਸਟ ਸੈਕੰਡਰੀ ਸਰਟੀਫਿਕੇਟ ਹੋ ਗਈ 1 ਈਅਰ ਦੇ, ਠੀਕ ਹੈ ਜੀ। ਆਮ ਤੌਰ 'ਤੇ ਡਿਗਰੀ 3 ਸਾਲ ਜਾਂ 4 ਸਾਲ ਦੀ ਡਿਗਰੀ ਯੂਨੀਵਰਸਿਟੀ ਜਾਂ ਕਾਲਜ 'ਚ, ਜਾਂ ਐਡਵਾਂਸ ਡਿਪਲੋਮਾ 3 ਸਾਲ ਜਾਂ 4 ਸਾਲ ਦਾ ਡਿਪਲੋਮਾ, ਐਡਵਾਂਸ ਡਿਪਲੋਮਾ 4 ਸਾਲ ਦੀ ਡਿਗਰੀ ਜਾਂ 2.5 ਸਾਲ ਦੇ ਫਾਸਟ ਟੈਕ 'ਚ ਹੋ ਜਾਂਦੀ ਹੈ, ਉਹ ਜ਼ਿਆਦਾ ਮਿਲਣਗੇ, ਕਿਉਂਕਿ 2 ਸਾਲ ਦਾ UG ਡਿਪਲੋਮਾ ਵਾਲੀ ਜਿਹੜੇ ਬੱਚੇ ਜ਼ਿਆਦਾ ਭੱਜਦੇ ਨੇ ਵੀ ਅਸੀਂ 2 ਸਾਲ ਦਾ ਕੋਰਸ ਲਈ, ਵਧੀਆ ਜੀ, ਚੰਗੀ ਚੀਜ਼ ਹੈ। ਇੱਕ ਸਾਲ ਦੇ ਬਜਾਏ 2 ਸਾਲ, ਉਹ ਵੀ ਮੈਂ ਡਿਸਕਸ ਕਰੂੰਗਾ ਕਿ 2 ਸਾਲ ਦਾ ਕਿਹਨਾਂ ਨੂੰ ਚਾਹੀਦਾ ਅਤੇ 3 ਸਾਲ ਦਾ ਕਿਹਨਾਂ ਨੂੰ ਚਾਹੀਦਾ। ਇਸ ਤੋਂ ਬਾਅਦ ਜਿਹੜਾ ਮੇਨ ਏਰੀਆ, ਗ੍ਰੇਟਰ ਟੋਰੋਂਟੋ ਏਰੀਆ, ਹਰੇਕ ਬੱਚਾ ਜਾਂਦਾ ਹੈ, ਇਹ ਜਿਹੜੇ 4-5 ਕਾਲਜਿਸ ਮੈਂ ਨੈਕਸਟ ਵੀਡੀਓ 'ਚ ਡਿਸਕਸ ਕਰੂੰਗਾ, ਚਾਹੇ ਕੋਨਸਟੋਗਾ ਹੋ ਗਿਆ, ਚਾਹੇ ਕੈਨੇਡੋਰ ਹੋ ਗਿਆ, ਜਿਹੜੇ ਵੀ ਏਰੀਆ ਨੇ, ਮੇਨ ਏਰੀਏ ਦੀ ਮੈਂ ਗੱਲ ਕਰ ਰਿਹਾ, ਠੀਕ ਹੈ ਜੀ। ਸੋ ਜਿਹੜੇ ਵੀ ਕਾਲਜਿਸ ਨੇ, ਲੋਇਲਿਸਟ, ਲੇਕਡ, ਜਿਹੜੇ ਵੀ ਨੇ, ਸਾਰੇ ਨੇ, ਹੈ ਨਾ, ਲੈਂਪਟਨ ਵਗੈਰਾ ਜੋ ਵੀ ਨੇ, ਵਟੈਵਰ। ਸੋ ਮੈਂ ਕਿਸੇ ਦੀ ਵੀ ਪ੍ਰਮੋਸ਼ਨ ਨਹੀਂ ਕਰ ਰਿਹਾ, ਮੈਂ ਵੈਸੇ ਆਲ ਓਵਰ ਤੁਹਾਨੂੰ ਮੈਂ ਐਕਸਪਲੇਨ ਕਰ ਰਿਹਾ ਵੀ ਜੋ ਵੀ ਗ੍ਰੇਟਰ ਟੋਰੋਂਟੋ ਏਰੀਆ ਮੇਨ ਏਰੀਏ ਦੇ ਵਿੱਚ ਆਉਂਦੇ ਨੇ, ਸਾਰੇ ਬੱਚੇ ਦੀ ਹੁੰਦੀ ਹੈ ਚੋਇਸ ਬਰੈਂਪਟਨ, ਟੋਰੋਂਟੋ, ਬਰੈਂਪਟਨ, ਮਿਸਿਸਾਗਾ, ਸਰੀ, ਇਸ ਦੇ ਸਾਈਡ। ਤਾਂ ਕੋਸ਼ਿਸ਼ ਕਰੋ, ਬ੍ਰਿਟਿਸ਼ ਕੋਲੰਬੀਆ ਵੀ ਇੱਕ ਐਸਾ ਸਾਈਡ ਹੈ ਜੋ ਮੇਨ ਏਰੀਏ 'ਚ ਆਉਂਦੀ ਹੈ, ਬਟ ਕੁਛ ਸਾਈਟ ਇੱਦਾਂ ਦਾ ਹੈਗਾ ਜੋ ਮੇਨ ਏਰੀਏ ਤੋਂ ਬਾਹਰ ਆਉਂਦੇ, ਉੱਥੇ ਵੀ ਸਕਸੈਸ ਰੇਟ ਬਹੁਤ ਅੱਛਾ, ਕਿਉਂਕਿ ਕਾਲਜ ਯੂਨੀਵਰਸਿਟੀ ਲੈਵਲ 'ਤੇ ਤੁਸੀਂ ਜਾਣਦੇ ਹੋ, ਤੁਹਾਡੀ ਸਟੱਡੀ ਬੈਨੀਫਿਟ ਦਿੰਦੀ ਹੈ, ਉੱਥੇ ਸਕਸੈਸ ਰੇਟ ਨਹੀਂ ਮਿਲਦਾ। ਵੀਕ ਪ੍ਰੋਫਾਈਲ ਹੈ, ਯੂਨੀਵਰਸਿਟੀ ਵਧੀਆ ਲੈਂਦੇ ਹੋ, 12-14 ਲੱਖ ਦੀ ਫੀਸ ਹੈ, 4 ਸਾਲ ਦੀ ਡਿਗਰੀ ਹੈ, ਉਸ ਚੀਜ਼ ਦਾ ਸਕਸੈਸ ਰੇਟ ਆਪਾਂ ਕਹਿ ਸਕਦੇ ਹਾਂ, ਪਲੱਸ PGWP ਦੀ ਕੈਟਾਗਰੀ ਦਾ ਟੋਪ 10 ਜਾਂ ਟੋਪ 20 'ਚ ਆਉਂਦੀ ਹੈ, ਉੱਥੇ ਆਪਾਂ ਸਕਸੈਸ ਰੇਟ ਮੰਨ ਸਕਦੇ ਹਾਂ ਬੱਚਿਓ। ਸੋ ਓਵਰਆਲ ਇਹ ਨਹੀਂ ਹੈਗਾ ਵੀ ਮੇਰੀ ਫਾਈਲ ਕਮਜ਼ੋਰ ਹੈ ਜੀ, ਵਧੀਆ ਟੋਪ ਨੋਚ ਜਾਊਂਗਾ, ਇਟਸ ਨੋਟ ਲਾਈਕ ਦੈਟ, ਪ੍ਰੋਪਰ ਤੁਹਾਡੀ ਫਾਈਲ ਪ੍ਰੈਜੈਂਟੇਸ਼ਨ, ਸਟੇਟਮੈਂਟ ਆਫ ਪਰਪਸ, ਦੈਟ ਇਜ਼ SOP ਮੈਟਰ ਕਰਦਾ। ਆਊਟਰ ਏਰੀਆ ਵੀ ਤੁਸੀਂ ਚੁਣ ਸਕਦੇ ਹੋ, ਨੋਵਾ ਸਕੋਸ਼ੀਆ ਸਸਕੈਚੁਆਨ ਸਾਈਟ, ਉਹ ਤੁਹਾਡੀ ਮਰਜ਼ੀ ਹੈ। ਅਗਰ ਮੇਨ ਏਰੀਆ ਚੁਣਨਾ ਤਾਂ ਡਿਗਰੀ ਪ੍ਰੋਗਰਾਮ ਹੁਣ ਮਿਲਣਗੇ, ਆਲਮੋਸਟ ਹੁਣ ਥੋੜ੍ਹੇ ਜਿਹੇ ਬਣਦੇ ਨੇ, ਬਹੁਤ ਘੱਟ ਰੇਅਰ ਚਾਂਸਿਸ ਨੇ ਫੋਰ ਮੇ ਟੇਕ, ਮੇ 2023 ਇਨਟੇਕ, ਸੈਪਟੈਂਬਰ ਇਨਟੇਕ ਅਵੇਲੇਬਲ ਨੇ। ਕੁਝ ਕੋਰਸਿਸ ਫਿਰ ਵੀ ਮੇ 'ਚ ਨੇ, ਬਟ ਜਿਹੜੇ ਮੇਨ ਕੋਰਸਿਸ ਹੋ ਗਏ, ਸਪੋਰਟਸ ਬਿਜ਼ਨਸ ਦੇ ਕੋਰਸਿਸ ਹੋ ਗਏ, ਜਨਰਲ ਆਰਟਸ ਐਂਡ ਸਾਇੰਸ, ਐਸੋਸੀਏਟ ਆਫ ਆਰਟਸ, ਐਸੋਸੀਏਟ ਆਫ ਸਾਇੰਸ, ਜਿਹੜੇ ਮੇਨ ਕੋਰਸਿਸ ਨੇ, ਜਿਹੜਾ ਹਰੇਕ ਬੱਚਾ ਕਹਿੰਦਾ ਵੀ ਆਹ ਦੇ ਦਿਓ ਜੀ, ਆਹ ਦੇ ਦਿਓ, ਮੀਨਸ ਮੈਨੇਜਮੈਂਟ ਦੇ ਕੋਰਸ ਲਾ ਲਓ, ਟੂਰਿਜ਼ਮ, ਹੋਟਲ ਮੈਨੇਜਮੈਂਟ, ਬਹੁਤ ਘੱਟ ਆਪਸ਼ਨਸ ਨੇ ਕਿ ਮੇ 'ਚ ਤੁਹਾਨੂੰ ਮਿਲਣਗੀਆਂ, ਠੀਕ ਹੈ। ਉਹ ਸਾਰੀ ਹੁਣ ਸੈਪਟੈਂਬਰ ਤੁਸੀਂ ਜਾ ਸਕਦੇ ਹੋ, ਬਟ ਮੇ 'ਚ ਡਿਗਰੀ ਪ੍ਰੋਗਰਾਮ ਹੈਗੇ ਨੇ, ਯੂ ਕੈਨ ਟੇਕ ਦੈਟ ਇਫ ਯੂ ਵਾਂਟ ਟੂ, ਰਾਈਟ। ਸੋ ਉਸ ਤੋਂ ਬਾਅਦ ਆਪਣਾ ਆ ਗਿਆ UG ਡਿਪਲੋਮਾ ਲਈ ਹੈ, UG ਡਿਪਲੋਮਾ, ਅੱਛੀ ਪ੍ਰੋਫਾਈਲ ਵਾਲੇ UG ਡਿਪਲੋਮਾ ਲੈ ਸਕਦੇ, ਅੰਡਰ ਗ੍ਰੈਜੂਏਟ ਡਿਪਲੋਮਾ, ਜਿਹੜੇ ਬੱਚੇ ਨੇ ਡਿਪਲੋਮਾ ਕੀਤਾ ਹੋਵੇ ਪਲੱਸ ਟੂ ਤੋਂ ਬਾਅਦ, ਇੱਥੇ ਜਾਂ ਪਲੱਸ ਟੂ ਜੇ ਡਿਪਲੋਮਾ 10th ਤੋਂ ਬਾਅਦ ਹੋ ਜਾਂਦਾ, ਡਿਪਲੋਮਾ ਤੋਂ ਬਾਅਦ ਵੀ ਉਹ UG ਡਿਪਲੋਮਾ ਲੈ ਸਕਦੇ ਨੇ, ਡਿਪਲੋਮਾ ਟੂ ਡਿਗਰੀ ਲੈ ਸਕਦੇ ਨੇ, ਡਿਪਲੋਮਾ ਟੂ ਐਡਵਾਂਸ ਡਿਪਲੋਮਾ ਲੈ ਸਕਦੇ ਨੇ, 3 ਸਾਲ ਜਾਂ 4 ਸਾਲ ਦਾ ਐਡਵਾਂਸ ਡਿਪਲੋਮਾ। ਇਹ ਇੱਕ ਮਿੱਥ ਹੈ ਕਿ ਡਿਪਲੋਮਾ ਤੋਂ ਬਾਅਦ ਬੱਚਾ ਡਿਗਰੀ ਹੀ ਲੈ ਸਕਦਾ, ਡਿਪਲੋਮਾ ਤੋਂ ਬਾਅਦ ਜਾਂ ਨਹੀਂ ਲੈ ਸਕਦਾ, ਜਾਂ ਡਿਗਰੀ ਨਹੀਂ, ਡਿਗਰੀ ਤੋਂ ਬਾਅਦ ਡਿਗਰੀ ਲੈ ਸਕਦੇ ਹੋ। ਸਪੈਸੀਫਿਕੇਸ਼ਨ, ਸਪੈਸ਼ਲਾਈਜੇਸ਼ਨ ਹੋਣੀ ਚਾਹੀਦੀ ਵੀ ਤੁਸੀਂ ਇੱਕ ਸਪੈਸੀਫਿਕ ਹੋ, ਇਹ ਡਿਗਰੀ ਕਿਉਂ ਲੈ ਰਹੇ ਹੋ, ਉਹ ਕੋਰਸ ਤੁਸੀਂ ਪਹਿਲਾਂ ਪੜ੍ਹੇ ਹੋਣੇ, ਇੱਕ ਅੱਧਾ ਕੋਰਸ, ਫੋਰ ਐਗਜ਼ਾਮਪਲ ਪੰਜਾਬੀ, ਤੁਹਾਨੂੰ ਮੈਂ ਸਮਝਾ ਰਿਹਾ, 5 ਸਬਜੈਕਟ ਨੇ, ਇੱਕ ਅੱਧਾ ਪੜ੍ਹਿਆ, ਉਹ ਜਿਹੜਾ 2 ਪੜ੍ਹੇ ਨੇ ਉਸ ਪਰਸੈਂਟੇਜ ਤੁਹਾਡੀ ਅੱਛੀ ਹੈ, ਜੋ ਡਿਗਰੀ ਇੱਥੇ ਇੰਡੀਆ 'ਚ ਕਰੀ ਹੈ ਉਸੇ ਦੀ ਮੈਂ ਡਿਗਰੀ ਕਰਨ ਜਾ ਰਿਹਾ, ਕਿਉਂ, ਕਿਉਂਕਿ ਉਸ ਜਗ੍ਹਾ 'ਚ ਇਸ ਡਿਗਰੀ ਦੀ ਵੈਲਿਊ ਹੋ ਗਿਆ, ਪਲੱਸ ਉਹ ਇੱਥੇ ਆ ਕੇ ਮੈਨੂੰ ਇੱਥੇ ਕੰਮ ਆਉਂਦੇ ਆ, ਜੋ ਤੁਹਾਡੀ SOB 'ਚ ਕੰਮ ਹੈ, ਫਿਰ ਵੀਜ਼ਾ ਆਉਂਦਾ ਜੀ, ਡਿਗਰੀ ਹੋ ਸਕਦੀ। ਇਟਸ ਨੋਟ ਕਿ ਇੱਕ ਪ੍ਰੋਪਰ ਮਿੱਥ ਹੈ, ਇਹ ਲਿਖੀ ਹੋਈ ਚੀਜ਼ ਨਹੀਂ ਹੈਗੀ ਵੀ ਤੁਸੀਂ ਡਿਪਲੋਮਾ ਤੋਂ ਬਾਅਦ ਇਹ ਲੈ ਸਕਦੇ ਹੋ। ਸਕਸੈਸ ਰੇਟ ਤੁਹਾਡੇ ਕੋਰਸ ਨੂੰ ਲੈ ਕੇ, ਜੋ ਤੁਹਾਡੀ ਸਟੱਡੀ ਹੈ, ਜੋ ਤੁਹਾਡਾ ਐਕਸਪੀਰੀਅੰਸ ਹੈ, ਜੋ ਤੁਹਾਡੀ ਰਿਕੁਆਇਰਮੈਂਟ ਹੈ, ਕਿਸ ਜਗ੍ਹਾ ਜਾ ਰਹੇ ਹੋ, ਜੋ ਤੁਸੀਂ ਕੋਰਸ ਲੈ ਰਹੇ ਹੋ, ਠੀਕ ਹੈ। ਸੋ ਬਾਕੀ ਇੱਧਰ ਉੱਧਰ ਦੀ ਗੱਲਾਂ 'ਤੇ ਯਕੀਨ ਨਾ ਦਿਓ, ਜੋ ਚੀਜ਼ਾਂ ਸਹੀ ਨੇ ਉਹਨਾਂ 'ਤੇ ਦੇਖੋ। ਕਾਲਜ ਦੀ ਫੀਸ 8-9 ਲੱਖ ਦੀ ਤੁਹਾਡੀ ਕਾਲਜ ਦੀ ਫੀਸ ਆਉਂਦੀ ਹੈ, ਯੂਨੀਵਰਸਿਟੀ 10-12 ਲੱਖ, ਮਤਲਬ ਉਹੀ ਸੇਮ ਕੋਸਟ, 2.5-3 ਲੱਖ ਦਾ ਡਿਫਰੈਂਸ ਰਹੇਗਾ। ਜਿਹੜੇ ਬੱਚੇ ਦੀ ਪ੍ਰੋਫਾਈਲ ਬਹੁਤ ਅੱਛੀ ਹੈ ਗ੍ਰੈਜੂਏਸ਼ਨ ਤੋਂ ਬਾਅਦ,
एक साल का प्रोग्राम लै सकते हैं, मास्टर तो बाद एक साल का प्रोग्राम लै सकते हैं। बट कुछ कॉलेज कुछ यूनिवर्सिटी के अगर आपको लगता वो बच्चे की प्रेफरेंस है कि मैं साल तो बाद फिर उत्थे उन्होंने एक साल की स्टडी लेनी पैंदी है। एक साल की स्टडी, एक साल का वर्क परमिट, दो साल की स्टडी, तीन साल का वर्क परमिट। उत्थे जाके जिहड़ा बच्चा एक साल की स्टडी उरों लैके चला जाता उत्थे बाद एक साल एक्सटेंड करा लैंदा स्टडी अपनी कितने होर एरिए च। मान लो भी मैनू भी मैं मेन टेक च जाना है, सपोज भी मैं ब्रिटिश कोलंबिया जाना, उस तो बाद मैं नैक्सट किसी होर जगह से चला जाऊँगा उत्थे मेरा जिहड़ा कि एक्सटेंशन मेरी वर्क परमिट की तीन साल की हो जाऊगी। वो भी डिपेंड कर सकता जिन्हां दी अच्छी प्रोफाइल है वो एक साल का कोर्स सक्सैस रेट हैगा, अच्छे कोर्स सब्जेक्ट ने, अच्छा कोर्स ले रहे हो यूनिवर्सिटी लैवल का या कॉलेज का, वो सक्सैस रेट है। अगर तुम्हें लगता कि सर साड़ी फाइल कमजोर है, पीटी करी हुई है 60-62% ने, दैन आई वुड सुजैसट कि तुम डिग्री प्रोग्राम लो तीन साल का। रिजैक्शनज़ लिए तीन साल की डिग्री तो चार साल की डिग्री बहुत ज़्यादा जरूरी है। यूनीवर्सिटी तुम लै सकते हो, है चार पाँच यूनीवर्सिटीज, नैक्सट वीडियो मैं डिस्कस करूँगा जी। उस तो बाद तीन साल की डिग्री, चार साल की डिग्री अपने डिस्क्राइब हो गया। हाँ जी, प्रोफाइल वीक है, यूनीवर्सिटी में एडवांस डिप्लोमा ले सकते हो, वो मतलब तुम गैप भी देखोगे बच्चे अपने प्लस टू तो बाद ग्रेजुएशन बाद जो थोड़ा गैप है वो स्टडी रेलीवेंट रेलीवेंसी रखता हो, उही गैप में लैके तुम अगले ही जो कि अपना कोर्स लोगे, चाहे साल का, चाहे दो साल का, चाहे तीन साल का। साल वाला रीजन होना चाहिए भी मैं साल का कोर्स क्यों कर रहा है, साल वाला करके फिर तुम कितने होर साल का करोगे। सो तुम जस्टिफिकेशन चाहिए। जिहड़ा बच्चा मास्टर तो बाद अमूमन साल का भी कोर्स है जी, टू ईयर पोस्ट मास्टर प्रोग्राम भी है, वो बच्चे लै सकते हैं, डिपेंड अपॉन योर प्रोफाइल प्रॉपर तरीके। ज़्यादातर प्लस टू बेस यू जी डिप्लोमा चलते हैं ग्रेजुएशन तो बाद भी, क्योंकि यू जी डिप्लोमा की है प्लस टू तो वड्डा लैवल, ग्रेजुएशन तो बी ए तो निचला लैवल हों यू जी लैवल, पंजाबी मैं तुम्हें समझा रहा। उस तो बाद जो जो चीज़ा मैं थोड़ा दसिया ने सारिया राजे बेनीफिट होगा अपना स्टेटमेंट ऑफ परपस जो पैसों में डिफाइन करते हैं भी ये कोर्स मैं क्यों लेके जा रहा है, वाई एनालिसिस क्यों जा रहा है, इस कोर्स से क्यों इस जगह जाना, क्यों यही प्रोविंस, क्यों यही कॉलेज, क्यों यही सेम कोर्स, क्यों कोर्स डिफाइन कर सकते हो अगर कोर्स की थोड़ी रेलीवेंसी बनती है। सपोज तुम प्लस टू के नॉन मैडिकल किया हो, मैं एक दो एग्जाम्पल पहले भी दिखाई ने शॉर्ट मैं तुम्हें एग्जाम्पल दे रहा, प्लस टू मैं नॉन मेडिकल किया हुआ बट डेढ़ दो साल से मैं अपने पापा के बिजनेस हेल्प कर रहा, मैं बिजनेस मैनेजमेंट कोर्स लेना चाहता कि मैं लै सकता, ऑफकोर्स तुम लै सकते हो, वो प्रूफ लगाओ जो जो तुम एक्सपीरियंस गैदर किया रिगार्डलैस ऑफ द पे यू गॉट फ्रॉम देयर, एक साल या दो साल तुम पे तुम्हें मिली है कि नहीं मिली, डजंट मैटर, फादर तो पे लैंड, अगर थोड़ा पे वाला सिस्टम है वो तुम आई टी आई डिफाइन कर दो, वो बहुत ज़्यादा स्ट्रॉन्ग पॉइंट बन जाता है। बट वो जो जॉब टाइटल भी जरूरी है जो तुम पापा के बिजनेस चो, फैमिली बिजनेस चो, अपने फ्रेंड सर्कल कित भी बिजनेस कित भी तुम एक्सपीरियंस तुम बना रहे हो अपना, मतलब एक्सपीरियंस थोड़ा बनया हुआ शो कर रहे हो, जॉब भी जरूरी है, जॉब टाइटल भी उन्ना जरूरी है। जो जॉब टाइटल के जॉब ड्यूटी तुम शो कर रहे हो कि मैं मैनेजमेंट देख रहा है, मैनेजमेंट तो बाद मैं एच आर डिपार्टमेंट जा सकता, हाँ इतने तुम एच आर का काम करो, उत्थे जाकर एच आर का ही कोर्स लैन जा रहे हो, वो मतलब डजंट मेक अ सेंस। लास्ट ईयर तीन साल का थोड़ा एक्सपीरियंस है, साल तुम सुपरवाइजर किया, फिर तुम मैनेजमेंट की पोस्ट पर आए, तीजा तुम एच आर डिपार्टमेंट किया, तीजे साल तो बाद एच आर के कोर्स से जा रहे हो, सक्सैस रेट है, समझ गए। तीनों साल तुम इतने एच आर ही सीख लिया, फिर उत्तर एच आर सीखोगे, क्यों जा रहे हो, यह एच आर के पिछे ना पो, समझ गए। प्रोग्रेशन देखना चाहिए भी साडा जो लैवल है इतने से, साडा लैवल कैनेडा असं इस स्टडी में लैन जा रहे हैं, स्टडी तो बाद उस तो बाद असी इंडिया आके साडा लैवल असं इतने आ गए, ये 8-10 लाख 20 लाख 50 लाख साडा वटैवर साडा ये पैकेज है, ठीक है जी। सो यही चीज़ है, मतलब जहाज तुम चढ़ते रहना जो तो वीजा थोड़ा आ गया फिर तुम जहाज चढ़ते रहना, प्रोग्रेशन से भी थोड़ा जहाज इदा ही शो हो, ठीक है। उस तो बाद फाइनैशियल्स बहुत जरूरी ने, एस ओ पी के एक चीज़ है जी, परपज ऑफ विजिट उस उदों क्लीयर होंगे कि मेरा जाने का तरीका सही है, कॉलेज कोर्स क्यों चुड़ रहे हो, वट एवर, बहुत वीडियो मैं डिस्क्राइब करता, बहुत मेन पॉइंट है। बहुत दुख होता जो इन एजेंट दिमाग नहीं खपाते हैं, बच्चे का रिजैक्शन आ जाती है, तो ही मैं तपया हुआ बोलता। टैंपररी स्टे मैं वापस आना, कोर्स मेरे लिए इतने जरूर है, फाइनैशियल स्टाइज मेरे मेरी फैमिली इतने मैं नहीं छड़ सकता, इन्होंने शॉर्ट मैं तुम्हें दस रहा एस ओ पी वाली मेरी वीडियो देख लो, 20-25 हो गए मेरे हिसाब से, हाले और आनगियां भी, तो जो मैं कोर्स कराया वो कोर्स की मैंने कैनेडा की लड़ नहीं है जी, वो कोर्स की मैंने इतने लड़ है, तो वो तुम इंपलायमेंट जॉब्स वगैरह एस ओ पी के ना डिफाइन करोगे कैनेडा के है, फिर तो भाई काका तू मुड़ना ही नहीं है, वो इंपलायमेंट जॉब्स मेरे इतने ने, इतने साढ़े जोड़े सत्कारयोग प्रधानमंत्री जी है ने नरेंद्र मोदी जी, वो बहुत कंपनीज खड़ी कर रहे हैं, जब तुम भगवंत मान जी का भी नाम लै सकते हो, तुम भगवंत मान जी का नाम एस ओ पी लै सकते हो कि हाँ जी भगवंत मान जी तो गोरियों को बुलाने फिरते हैं इतने पंजाब, तो असी क्यों उत्थे जाके पढ़ के इतने आवेंगे नहीं, सो कुछ नहीं ये नहीं नहीं गल करनी, उन्होंने कहना भी ये तो हूँ पंजाब वाले मजाक भी कर लगे, सो इदा नहीं हैगी, जो भगवंत मान जी कुछ बच्चों लिए कुछ अच्छी चीज़ करेंगे
ਤਾਂ ਵੱਧ ਚੜ੍ਹ ਕੇ ਹੀ ਮੈਂ ਖੁਦ ਵੀਡੀਓ ਪਾ ਕੇ ਉਹਨਾਂ ਦੀ ਸਲਾਹਣਾ ਕਰੂੰਗਾ ਵੀ ਬੱਚਿਆਂ ਲਈ ਇਹ ਐਫਰਟ ਚੱਕਿਆ, ਜਿਹੜੇ ਕਿ ਹਾਲੇ ਫਿਲਹਾਲ ਦੀ ਘੜੀ ਸਟੂਡੈਂਟ ਲਈ ਕੋਈ ਵੀ ਐਫਰਟ ਨਹੀਂ ਚੱਕੇ ਗਏ, ਬੱਚੇ ਦਰ ਦਰ ਭਟਕ ਰਹੇ ਨੇ ਬਜਾਏ ਇਹ ਕਹਿਣ ਦੇ। ਇਹ ਵੈਸੇ ਮੈਂ ਟੋਪਿਕ ਬਹੁਤ ਜ਼ਰੂਰੀ ਸੀਗਾ, ਮੈਂ ਇਹਦੇ ਵਿੱਚ ਦੱਸਦਾ ਬਹੁਤ ਜ਼ਰੂਰੀ ਹੈ, ਇਹ ਕਰਨ ਦੇ ਬਜਾਏ ਕਿ ਗੋਰੇ ਲੋਕ ਉੱਥੋਂ ਆਉਣ, ਗੋਰੇ ਨੂੰ ਬੁਲਾਉਣ ਦੀ ਬਜਾਏ ਜਿਹੜੇ ਬੱਚੇ ਇੱਥੋਂ ਜਾਂਦੇ ਨੇ ਇਹ ਬੱਚੇ ਉੱਤੇ ਸਟੱਡੀ ਕਰਨ। ਸਟੱਡੀ ਕਿਉਂ ਜ਼ਰੂਰੀ ਹੈ ਵਾਪਸ ਆ ਕੇ ਜੋ ਇਸ ਵਿੱਚ ਮੈਂਸ਼ਨ ਕਰਦਾ ਵੀ ਅਤੇ ਕੰਪਨੀਜ਼ ਨੇ ਉਹ ਕੰਪਨੀਜ਼ ਭਗਵੰਤ ਮਾਨ ਜੀ ਪੰਜਾਬ ਦੇ ਵਿੱਚ ਜਾਂ ਇੰਡੀਆ ਲੈਵਲ 'ਤੇ ਸ਼ੁਰੂ ਕਰਨ, ਬਾਕੀ ਜਿਹੜੇ ਮਿਨਿਸਟਰਸ ਨੇ ਉਹ ਸਾਡਾ ਹੀ ਪੈਸਾ ਟੈਕਸ ਦਾ, ਸਾਨੂੰ ਹੀ ਤਨਖਾਹਾਂ ਦੇਣ, ਇਹ ਚੀਜ਼ਾਂ ਕਰਨਗੇ, ਅਸੀਂ ਸਲਾਹ ਕਰਜੋ ਕਰਾਂਗੇ। ਇਹ ਨਹੀਂ ਕਿ ਸਾਡੇ ਤਾਂ ਲੀਲਾ ਭਵਨ 'ਚ ਆ ਮੈਂ ਆ ਚੌਂ 'ਚ ਲੱਗਿਆ ਹੋਇਆ ਵੀ ਸਾਡੇ ਕੰਮ ਬੋਲਦੇ ਨੇ, ਵੈਸੇ ਆਪ ਹੀ ਬੋਲੀ ਜਾਂਦੇ ਨੇ ਜੀ, ਕੋਈ ਕੰਮ ਨਹੀਂ ਬੋਲਦੇ। ਵੈਸੇ ਟੋਪਿਕ ਤਾਂ ਥੋੜ੍ਹਾ ਹਟ ਗਏ ਸੀ, ਵੈਸੇ ਜ਼ਰੂਰੀ ਸੀ ਚੀਜ਼ਾਂ ਫਾਈਨੈਂਸ਼ੀਅਲਸ, ITR ਬਹੁਤ ਜ਼ਰੂਰੀ ਹੈ, CA ਰਿਪੋਰਟ ਉਸ ਜਦੋਂ ਆਪਾਂ ITRs ਵਗੈਰਾ ਲਗਾਉਂਦੇ ਹਾਂ ਨਾ SDS ਕੈਟੇਗਰੀ 'ਚ ਲਗਾ ਸਕਦੇ ਹਾਂ, ਆਪਾਂ ਨੂੰ ਲੱਗਦਾ ਵੀ ਵੀਕ ਪ੍ਰੋਫਾਈਲ ਥੋੜ੍ਹੀ ਡਾਮਾਡੋਲ ਹੈ, ਬਟ ਜੋ ਸਨੈਰੀਓ ਚੱਲ ਰਿਹਾ ਕੈਨੇਡਾ ਦਾ ਆ ਪਿਛਲੇ 6-7 ਮਹੀਨੇ 'ਚੋਂ, ਸੋ ਆਈ ਵੁੱਡ ਸੁਜੈਸਟ ਕਿ SDS ਨੋਨ SDS ਕੈਟੇਗਰੀ ਤੁਸੀਂ ITR ਜ਼ਰੂਰ ਲਗਾਓ, ਬਟ ਸੇਮ ਡੇ ਇਕੱਠੀਆਂ 2 ਸਾਲ ਦੀਆਂ ਜੇ ਭਰਦੇ ਤਾਂ ਥੋੜ੍ਹਾ ਸੇਫਲੀ ਚਲੋ, ਅਗਰ ਤੁਹਾਡੀ ਪ੍ਰੋਫਾਈਲ ਓਵਰਵਿਊ 'ਚ ਠੀਕ ਹੈ ਤਾਂ ਤੁਸੀਂ ਕਰ ਸਕਦੇ, ਕਿਉਂਕਿ ਕਈ ਵਾਰੀ ਪਿਛਲੇ ਸਾਲ ਆਪਾਂ ਨਹੀਂ ਭਰਦੇ ਤਾਂ ਇਕੱਠੀਆਂ ਭਰਦੇ ਹਾਂ। ਇਸ ਤੋਂ ਬਾਅਦ ਜਦੋਂ ਆਪਣਾ ਸਾਰਾ ਕੁਝ SOB ਕਰ ਲਈ, ਫਾਈਨੈਂਸ਼ੀਅਲਸ ਕਰ ਲਿਆ ਸਾਰਾ ਕੁਝ, ਇੱਕ ਹੋਰ ਪਾਰਟ ਫੀਸ ਤੁਸੀਂ ਜਦੋਂ ਪੇ ਆਊਟ ਕਰ ਲਈ, ਪੇ ਕਰ ਲਈ, ਫੀਸ ਹੋ ਗਿਆ, GIC ਹੋ ਗਿਆ, ਮੈਡੀਕਲ ਹੋ ਗਿਆ, ਅੰਬੈਸੀ ਫੀਸ, ਬਾਇਓਮੈਟ੍ਰਿਕ, ਇਹਨਾਂ 'ਤੇ ਪ੍ਰੋਪਰਲੀ ਮੈਂ ਇੱਕ ਟੈਕਨੀਕਲੀ ਵੀਡੀਓ ਬਣਾਊਂਗਾ, ਟੈਕਨੀਕਲੀ ਇਨਸ਼ੋਰਟ ਮਤਲਬ ਵੀ ਪ੍ਰੋਪਰ ਮੈਂ ਡੀਪਲੀ ਦੱਸੂੰਗਾ ਵੀ ਕਿੱਦਾਂ GIC ਹੁੰਦਾ, ਕਿੱਦਾਂ ਮੈਡੀਕਲ ਹੋਊਗਾ, ਕਿੱਦਾਂ ਬਾਇਓਮੈਟ੍ਰਿਕ, ਉਸ ਤੋਂ ਬਾਅਦ ਫਿਰ ਤੁਸੀਂ LOA ਕਦੋਂ ਭੇਜਣਾ, ਮੇਨਟੇਕ, ਜੈਨੇਟਿਕ, ਸੋ ਇੱਦਾਂ ਦੀਆਂ ਚੀਜ਼ਾਂ ਤੁਸੀਂ ਜਿਹੜੀ ਕੀ ਆ ਕਰਦੇ ਰਹੋਗੇ। ਸੋ ਆਲ ਇਨ ਆਲ ਤੁਹਾਡਾ ਖਰਚਾ 17 ਤੋਂ ਲੈ ਕੇ 18 ਤੱਕ ਤੁਹਾਡਾ ਖਰਚਾ ਆ ਜਾਂਦਾ, 9 ਲੱਖ ਅਗਰ ਤੁਸੀਂ ਕਾਲਜ ਦੀ ਫੀਸ ਭਰਦੇ ਹੋ, 9 ਤੋਂ 9.5, ਲੈਟਸ ਟੇਕ 10 ਲੱਖ ਤੁਸੀਂ ਫੀਸ ਲਾ ਲਓ, 6.25 GIC, 16 ਲੱਖ, 15.5 ਤੋਂ ਲੈ ਕੇ 16.5-17 ਦੇ ਵਿੱਚ ਤੁਹਾਡੀ ਫੀਸ ਜਾਊਗੀ, 15 ਤੋਂ 17 ਦੇ ਵਿੱਚ, ਉਸ ਤੋਂ ਬਾਅਦ ਅੰਬੈਸੀ ਫੀਸ ਹੋਊਗੀ, ਤੁਹਾਡਾ ਆਫ ਲੈਟਰ ਹੋਊਗਾ, ਜੋ ਏਜੰਟ ਲਊਗਾ, ਤੁਸੀਂ 20 ਲੱਖ ਮੰਨ ਕੇ ਚਲੋ। 1 ਕਿੱਲਾ ਜਿਹੜਾ ਜੱਟ ਮੈਂ ਕਹਾਂ 1 ਕਿੱਲਾ ਫਰਾਈ ਕਰਨਾ ਤੁਹਾਨੂੰ ਪੈਣਾ, ਅਗਰ ਤੁਹਾਡੇ ਕੋਲ ਹੈਗੇ ਨੇ ਪੈਸੇ ਤਾਂ ਚੰਗੀ ਗੱਲ ਹੈ, 20 ਲੱਖ ਰੁਪਏ ਖਰਚਾ ਆਊਗਾ ਕੈਨੇਡਾ ਦਾ, ਜਿਹੜਾ ਕਿ ਬੱਚਾ ਕੈਨੇਡਾ ਜਾ ਕੇ ਬਹੁਤ ਜਲਦੀ ਉਹ ਆਪਦੇ ਘਰਦਿਆਂ ਨੂੰ ਪੈਸਾ ਪੇਬੈਕ ਕਰ ਸਕਦਾ, ਬਟ ਉਹਨਾਂ ਦਾ ਦਿੱਤਾ ਹੋਇਆ ਪਿਆਰ ਪੇਬੈਕ ਨਹੀਂ ਕਰ ਸਕਦਾ, ਜੋ ਪੈਸਾ ਲੱਗਿਆ ਹੁੰਦਾ ਪੈਸਾ ਬਹੁਤ ਜਲਦੀ ਬੱਚਾ ਕੱਢ ਲੈਂਦਾ, ਅਤੇ ਅਗਲੇ ਸਾਲ ਦੀ ਫੀਸ ਬਾਬਾ ਪਰਮਾਤਮਾ ਤੋਂ ਕਰਕੇ ਬੱਚਾ ਆਪ ਬਹੁਤ ਈਜ਼ਲੀ ਕੱਢਦਾ। ਸੋਰੀ, ਬਾਕੀ ਇਹ ਸਾਰਾ ਕੁਛ ਹੈ ਜੀ, ਰਿਕੁਆਇਰਮੈਂਟ ਫੁਲਫਿਲ ਕਰਕੇ ਮੈਂ ਅਸੀਂ ਫਾਈਲ ਲਗਾ ਦਿੰਦੇ, ਇਹ ਸਾਰਾ ਕੁਛ ਸੀਗਾ A to Z ਜੋ ਮੈਂ ਤੁਹਾਨੂੰ ਡਿਫਾਈਨ ਕੀਤਾ SOP ਦੇ ਫਾਈਨੈਂਸ਼ੀਅਲ ਤੱਕ। ਬਾਕੀ ਨੈਕਸਟ ਵੀਡੀਓ 'ਚ ਗੱਲ ਕਰਾਂਗੇ, ਇਹਦੇ ਮੈਂ 5-6 ਪਾਰਟ ਲੈ ਕੇ ਆਊਂਗਾ, ਹੁਣ ਇਹ ਸੀਗਾ ਪਹਿਲਾ ਪਾਰਟ, ਹਾਊ ਟੂ ਅਪਲਾਈ ਕੈਨੇਡਾ ਵੀਜ਼ਾ, ਉਸ ਤੋਂ ਬਾਅਦ ਕਿਹੜੇ ਕਾਲਜਿਸ, ਕਿਹੜੀ ਯੂਨੀਵਰਸਿਟੀਜ਼ ਬੈਸਟ ਨੇ, ਠੀਕ ਹੈ ਜੀ, ਅਤੇ ਰਿਫਿਊਜ਼ਲ ਨੂੰ ਲੈ ਕੇ ਕੀ, ਆਲ ਇਨ ਆਲ ਮੈਂ ਸਾਰਾ ਹੀ ਆਪਣਾ ਐਕਸਪੀਰੀਅੰਸ ਆਉਣ ਵਾਲੀ 8-10 ਵੀਡੀਓ ਦੇ ਵਿੱਚ ਮੈਂ ਇਹ ਚੀਜ਼ ਡਿਸਕ੍ਰਾਈਬ ਕਰੂੰਗਾ। ਬਾਕੀ ਨੈਕਸਟ ਵੀਡੀਓ 'ਚ ਗੱਲ ਕਰਾਂ, ਕੋਈ ਸੁਜੈਸ਼ਨ, ਕੋਈ ਤੁਹਾਡਾ ਕੰਸਰਨ ਹੋਵੇ, ਕੋਈ ਵੀ ਤੁਸੀਂ ਨਿਸ਼ਚਿਤ ਨੰਬਰਾਂ 'ਤੇ ਕਾਲ ਕਰ ਸਕਦੇ ਹੋ, ਮੈਸੇਜ ਦਾ ਕਈ ਵਾਰ ਜਵਾਬ ਨਹੀਂ ਦਿੱਤਾ ਜਾਂਦਾ, ਤਾਂ ਬਟ ਮੈਂ ਫਿਰ ਵੀ ਆਲ ਟ੍ਰਾਈ ਮਾਈ ਵੈਰੀ ਬੈਸਟ, ਮੈਂ ਪੂਰੀ ਕੋਸ਼ਿਸ਼ ਕਰਦਾ ਕਿ ਤੁਹਾਡੇ ਕਮੈਂਟਸ ਦਾ ਜਵਾਬ ਦਿੱਤਾ ਜਾਵੇ, ਅਤੇ ਜਿਹੜੇ ਬੱਚੇ ਵੀ ਇੰਸਟਾਗ੍ਰਾਮ ਦੇ ਮੈਸੇਜ ਕਰਦੇ ਨੇ, ਸੋ ਪਲੀਜ਼ ਇਟਸ ਮਾਈ ਹੰਬਲ ਰਿਕੁਐਸਟ ਟੂ ਯੂ, ਉੱਥੇ ਟਾਈਮ ਨਹੀਂ ਲੱਗਦਾ ਸਾਡੇ ਤੋਂ, ਸਾਨੂੰ ਇੱਕੋ 'ਤੇ ਇੱਕ ਬੰਦਾ ਹੋਰ ਹਾਇਰ ਕਰਨਾ ਪੈਣਾ, ਜਾਂ ਅਗਰ ਜੇ ਬੱਚਿਆਂ ਦੇ 10 ਕਮੈਂਟਸ ਆਉਂਦੇ ਨੇ, 10 ਬੱਚਿਆਂ ਦੇ ਮੈਸੇਜ ਆਉਂਦੇ ਨੇ, ਤਾਂ 1 ਅੱਧੇ ਦਾ ਹੀ ਜਵਾਬ ਦਿੱਤਾ ਜਾਂਦਾ, ਉੱਥੇ 1000 ਸਟੂਡੈਂਟਸ ਆਏ ਹੋਏ, ਸੋ ਪਲੀਜ਼ ਆਈ ਵੁੱਡ ਰਿਕੁਐਸਟ ਯੂ, ਸੋ ਪਲੀਜ਼ ਇਸ ਨੰਬਰ 'ਤੇ ਕਾਲ ਕਰਕੇ ਅਪੁਆਇੰਟਮੈਂਟ ਬੁੱਕ ਕਰ ਸਕਦੇ, 3 ਤੋਂ 4 ਦਿਨ ਦੇ ਪਹਿਲਾਂ ਹੀ ਅਸੀਂ ਤੁਹਾਨੂੰ ਖੁਦ ਹੀ ਕਾਲ ਕਰ ਲੈਂਦੇ ਹਾਂ, ਮੈਂ ਖੁਦ ਆਪ ਹੀ ਗੱਲ ਕਰਦਾ, ਸੋ ਤੁਹਾਡਾ ਕੰਸਰਨ ਮੇਰੇ ਪ੍ਰਤੀ ਹੈ ਤਾਂ ਮੈਂ ਖੁਦ ਹੀ ਕੰਸਰਨ ਫਰੀ ਕਰਦਾ, ਮੈਮ ਗੱਲ ਕਰਦੇ ਨੇ, ਕੁਝ ਜ਼ਿਆਦਾ ਵੱਡੀ ਪ੍ਰੋਬਲਮ ਹੈ ਤਾਂ ਆਪਾਂ ਹੈਗੇ ਹਾਂ, ਅਤੇ ਉਸ ਤੋਂ ਜ਼ਿਆਦਾ ਵੱਡੀ ਪ੍ਰੋਬਲਮ ਹੈ ਤਾਂ ਵਾਹਿਗੁਰੂ ਹੈਗਾ, ਵਾਹਿਗੁਰੂ ਕਿਰਪਾ ਸਦਕਾ, 10 ਉਹਨਾਂ ਦੀ ਕਿਰਤਮਾਈ ਕਰਕੇ ਆਪਾਂ ਵੀ ਸਹੀ ਕੰਮ ਕਰਾਂਗੇ ਅਤੇ ਤੁਸੀਂ ਵੀ ਸਹੀ ਕੰਮ ਕਰੋਗੇ। ਬਾਕੀ ਨੈਕਸਟ ਵੀਡੀਓ 'ਚ ਗੱਲ ਕਰਾਂਗੇ, ਕੋਈ ਕੁਸ਼ਚਨ ਪੁੱਛ ਸਕਦੇ ਹੋ, ਤੁਹਾਡਾ ਆਪਣੀ ਹੈ ਯਾਰ, ਮੈਂ ਆਪਣੀ ਤੁਹਾਡਾ ਵੈਸਟਿੰਗ ਚੈਨਲ ਹੈ, ਨੈਕਸਟ ਵੀਡੀਓ 'ਚ ਗੱਲ ਕਰਾਂਗੇ ਬੱਚੋ, ਟਿਲ ਦੈਨ ਟੇਕ ਕੇਅਰ, ਗੁੱਡ ਬਾਏ, ਰੱਬ ਰੱਖਾ।